ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। ਅੱਜ ਅਸੀਂ ਇਸ ਦਿਨ ਇੱਕ ਬਹੁਤ ਹੀ ਬਲੀਕ ਐਨੀਵਰਸਰੀ ਨੂੰ ਯਾਦ ਕਰ ਰਹੇ ਹਾਂ। 1 ਸਾਲ ਪਹਿਲੇ ਯੂਕਰੇਨ ਦੇ ਵਿੱਚ ਰਸ਼ੀਅਨ ਇਨਵੇਜ਼ਨ ਸ਼ੁਰੂ ਹੋਇਆ ਸੀ, ਸਪੈਸੀਫਿਕਲੀ ਇਨ ਦੀ अर्ਲੀ ਮਾਰਨਿੰਗ ਆਵਰਸ ਆਫ ਫੈਬਰੂਅਰੀ 24th। ਪਿਛਲੇ ਸਾਲ ਦੇ ਵਿੱਚ ਇਹ ਜੰਗ ਕਿਸ ਤਰ੍ਹਾਂ ਵਧੀ ਹੈ, ਕਿਸ ਤਰ੍ਹਾਂ ਇੱਕ ਸਟੇਲਮੇਟ ਕਈ ਲੋਕੀ ਇਹਨੂੰ ਕਹਿ ਰਹੇ ਹੈ, ਕਿਸ ਤਰ੍ਹਾਂ ਇੱਕ ਲੌਂਗ ਟਰਮ ਕੌਨਫਲਿਕਟ ਇਹਨੂੰ ਕਹਿ ਰਹੇ, ਇਨ ਸਾਰੀ ਚੀਜ਼ਾਂ ਦਾ ਅੱਜ ਰੀਕੈਪ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ ਇਸ ਜੰਗ ਵਿੱਚੋਂ, ਉਹਦੇ ਬਾਰੇ ਗੱਲ ਕਰਨ ਲਈ ਇੱਕ ਵਾਰੀ ਫਿਰ ਸਾਡੇ ਨਾਲ ਜੁੜ ਰਹੇ ਹਨ ਗੁਰਚਰਨ ਸਿੰਘ ਜੀ। ਸਭ ਤੋਂ ਪਹਿਲੇ ਗੁਰਚਰਨ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ, ਸਤਿ ਸ਼੍ਰੀ ਅਕਾਲ। ਗੁਰਚਰਨ ਜੀ, ਪਿਛਲੇ ਮੈਂ ਕਹਾਂਗੀ ਸਾਲ ਤੋਂ ਲੈ ਕੇ ਜਦੋਂ ਤੋਂ ਇਹ ਯੂਕਰੇਨ ਰਸ਼ੀਆ ਦੀ ਕੌਨਫਲਿਕਟ ਸ਼ੁਰੂ ਹੋਈ ਹੈ, ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਹੋ। ਤੁਹਾਡਾ ਜੋ ਪਿਛਲਾ ਐਕਸਪੀਰੀਅੰਸ ਰਿਹਾ ਹੈ ਵਰਲਡ ਬੈਂਕ ਦੇ ਵਿੱਚ, ਤੁਸੀਂ ਯੂਕਰੇਨ ਦੇ ਵਿੱਚ ਕਿੰਨੀ ਵਾਰੀ ਗਏ ਹੋ, ਤੁਹਾਡੇ ਕੰਟੈਕਟਸ ਹੈਗੇ ਜੋ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਵੀ ਪਹਿਲੇ ਜੁੜੇ ਹੋਏ ਹੈ, ਵਨ ਆਫ ਦੈਮ ਜੁਆਇਨਿੰਗ ਫਰੋਮ ਯੂਕਰੇਨ। ਐਂਡ ਅੱਜ ਜਦੋਂ ਅਸੀਂ 1 ਸਾਲ ਮਨਾ ਰਹੇ ਹਾਂ, ਮਨਾਉਣ ਦੀ ਇਹ ਕੋਈ ਡੇਟ ਨਹੀਂ ਹੈਗੀ, ਬਟ 1 ਸਾਲ ਅਸੀਂ ਦੇਖ ਰਹੇ ਹਾਂ ਕਿ ਇਹ ਜੰਗ ਕਿੱਥੇ ਤੱਕ ਪਹੁੰਚੀ ਹੈ, ਕਿੰਨੀ ਚੀਜ਼ਾਂ ਲੋਸਟ ਹੋਈਆਂ ਇਸ ਜੰਗ ਦੇ ਵਿੱਚ, ਲਾਈਵਸ, ਪ੍ਰੋਪਰਟੀ, ਲਾਈਵਲੀਹੁੱਡਸ, ਸੋਚ ਕੇ ਹੈਰਾਨੀ ਹੁੰਦੀ ਹੈ। ਬਟ ਗੁਰਚਰਨ ਸਿੰਘ ਜੀ, ਤੁਸੀਂ ਸ਼ੁਰੂ ਤੋਂ ਹੀ ਇੱਕ ਬਹੁਤ ਕਲੋਜ਼ ਰੋਲ ਪਲੇ ਕੀਤਾ ਹੈ trying to help out some refugees from Ukraine। ਸਭ ਤੋਂ ਪਹਿਲੇ ਤਾਂ ਮੈਂ ਚਾਹਾਂਗੀ ਤੁਸੀਂ ਆਪਣੇ ਲਫ਼ਜ਼ਾਂ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਰੀਕੈਪ ਦੇਵੋ ਕਿ ਪਿਛਲੇ ਸਾਲ ਦੇ ਵਿੱਚ ਇਹ ਜੰਗ ਕਿਸ ਤਰ੍ਹਾਂ ਫਾਰਵਰਡ ਮੂਵ ਹੋਈ ਹੈ। ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ, ਥੈਂਕ ਯੂ ਵੈਰੀ ਮਚ ਫॉर ਹੈਵਿੰਗ ਮੀ। ਮੈਂ ਸਭ ਤੋਂ ਪਹਿਲੇ ਤੁਹਾਨੂੰ ਦੱਸਣਾ ਚਾਹੁੰਦਾ 24 ਫੈਬਰਵਰੀ ਨੂੰ ਪੁਟਿਨ ਨੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਵੇਰੇ ਮਾਰਨਿੰਗ ਦੇ ਵਿੱਚ ਇੱਕ ਬੜਾ ਵੱਡਾ ਲੈਂਡ ਵਾਰ ਸ਼ੁਰੂ ਕੀਤਾ। ਇਸ ਮੁਕਾਬਲੇ ਦਾ ਵਾਰ ਜਿਹੜਾ ਹੈ, ਇਸ ਤੋਂ ਪਹਿਲੇ ਵਰਲਡ ਵਾਰ ਯੂਰਪ ਦੇ ਵਿੱਚ ਵਰਲਡ ਵਾਰ ਸੈਕਿੰਡ ਦੇ ਵਿੱਚ ਹੋਇਆ ਸੀ। ਉਸ ਮੁਕਾਬਲੇ ਦਾ ਬਾਈ ਪੁਟਿਨ ਨੇ ਸੋਚਿਆ ਕਿ ਯੂਕਰੇਨ ਇਜ਼ ਅ ਸਮਾਲ ਕੰਟਰੀ ਤੇ ਉਹਨੂੰ ਬੜੀ ਜਲਦੀ ਕਬਜ਼ੇ 'ਚ ਕਰ ਲਏਗਾ। ਮੈਂ ਹੁਣ ਤੁਹਾਨੂੰ ਜਸਟ ਸਟ੍ਰੈਟੇਜਿਕਲੀ ਡੇਟਸ ਦੇ ਰਿਹਾ ਕਿ ਕਿਸ ਤਰ੍ਹਾਂ ਇਹ ਵਾਰ ਚੱਲਿਆ। ਇਟ ਇਜ਼ ਵੈਰੀ ਅਨਫੋਰਚੂਨੇਟ ਕਿ 1 ਸਾਲ ਹੋ ਗਿਆ, ਹਾਲੇ ਤੱਕ ਕੌਨਫਲਿਕਟ ਚੱਲਦਾ ਪਿਆ ਹੈ। ਔਰ ਵੀ ਰੀਅਲੀ ਵਾਂਟਿਡ ਦੈਟ ਸਮ top countries like US and other people should come and negotiate and help to negotiate। कोशिश भी की है but नहीं हुई। But I wanted to just go through each and every main time how the things have moved। In March 19 पुटिन ने यह सोचा कि 25% यूक्रेन ਜਿਹੜਾ ਹੈ ਉਹਨੇ ਕਬਜ਼ੇ 'ਚ ਕਰ ਲਿਆ ਸੀ। Because he started war and Ukraine ਤੇ ਛੋਟੀ ਜਿਹੀ ਕੰਟਰੀ ਹੈ, ਉਹਦੇ ਕੋਲ ਫੋਰਸ ਸੀ, ਉਹਦੇ ਕੋਲ ਐਮੂਨੀਸ਼ਨ ਸੀ, ਸਭ ਕੁਝ ਸੀ। ਬਟ ਜਦ ਮਾਰਚ ਵਿੱਚ 25% ਕਬਜ਼ੇ 'ਚ ਕਰ ਲਿਆ ਤੇ US ਤੇ ਅਦਰ ਕੰਟਰੀਜ਼ ਵਿਚਕਾਰ ਆਈਆਂ, ਉਹਨਾਂ ਨੇ ਕੀ ਕੀਤਾ ਕਿ ਸੈਂਕਸ਼ਨ ਲਗਾਉਣੀਆਂ ਸ਼ੁਰੂ ਕੀਤੀਆਂ। ਤੇ ਸੈਂਕਸ਼ਨ ਲਾਇਆ ਰਸ਼ੀਆ ਦੇ ਸਭ ਤੋਂ ਵੱਡੇ ਬੈਂਕ ਨੂੰ, ਉਹਦੇ ਬਾਅਦ ਇਲੀਟ ਫੈਮਲੀਜ਼ ਨੂੰ ਸੈਂਕਸ਼ਨ ਕੀਤਾ। ਫਿਰ ਅਪ੍ਰੈਲ ਵਿੱਚ ਪੁਟਿਨ ਨੇ ਪਤਾ ਲੱਗਿਆ ਕਿ ਬਈ he is lacking forces, ਕਿ ਰੇਜ ਨਹੀਂ ਕਰ ਸਕਦਾ, ਕਿ ਯੂਕਰੇਨ ਇਜ਼ ਕੁਆਇਟ ਸਟਰੋਂਗ, ਉਹਨੂੰ ਐਸਟੀਮੇਸ਼ਨ ਨਹੀਂ ਸੀ। ਤੇ ਉਹਨੇ ਕੀ ਕੀਤਾ, ਕੀਵ ਦੀ ਨਾਰਥ ਸਾਈਡ ਇੱਕ ਸ਼ਹਿਰ ਹੈਗਾ ਜਿਹਨੂੰ ਆਈ ਕੁਡ ਸੀ ਦੈਟ ਟੈਰੀਟਰੀ ਹੈਗੀ ਹੈ ਨਾਰਥ ਦੀ, ਉਹਨੂੰ ਕਬਜ਼ੇ ਕੀਤਾ। ਉੱਥੇ ਹਜ਼ਾਰਾਂ ਬੰਦੇ ਮਾਰੇ ਔਰ ਸਿਵਲੀਅਨ ਨੂੰ ਮਾਰੇ। ਤੇ ਉਹਨਾਂ ਨੇ ਕਾਫੀ ਕੰਟਰੀਜ਼ ਨੇ ਸਿਵਲ ਰਾਈਟ ਦੀ ਗੱਲਾਂ ਕੀਤੀਆਂ, ਦਿਸ ਇਜ਼ ਬਟ ਹਿਊਮਨ ਰਾਈਟ ਦੀਆਂ ਗੱਲਾਂ ਹੋ ਰਹੀਆਂ ਨੇ, ਬਟ ਥਿੰਗਸ ਆਰ ਨਾਟ ਵਰਕਿੰਗ ਔਨ ਇਟ। ਫਿਰ 22 ਮਈ ਦੇ ਵਿੱਚ ਮਰੀਪਾਲ ਇੱਕ ਜਗ੍ਹਾ ਹੈਗੀ ਹੈ ਜਿਹਨੂੰ ਪੁਟਿਨ ਰਸ਼ੀਅਨ ਫੋਰਸਿਸ ਨੇ ਉਹਨੂੰ ਆਪਣੇ ਕਬਜ਼ੇ 'ਚ ਕਰ ਲਿਆ। 22 ਜੂਨ ਦੇ ਵਿੱਚ ਰਸ਼ੀਆ ਦੇ ਈਸਟਰਨ ਯੂਕਰੇਨ ਦਾ ਇੱਕ ਏਰੀਆ ਹੈਗਾ, ਉਹਨੂੰ ਕਬਜ਼ੇ 'ਚ ਕਰਨ ਦੀ ਕੋਸ਼ਿਸ਼ ਕੀਤੀ। ਜੁਲਾਈ ਦੇ ਵਿੱਚ US ਜਿਹੜਾ ਆਇਆ ਵਿਚਕਾਰ, ਪਹਿਲੇ ਸਿਰਫ ਸੈਂਕਸ਼ਨ ਲਗਾ ਰਿਹਾ ਸੀ। ਜੁਲਾਈ ਦੇ ਵਿੱਚ US ਨੇ ਯੂਕਰੇਨ ਨੂੰ ਲੌਂਗ ਰੇਂਜ ਮਿਸਾਈਲ ਦਿੱਤੀਆਂ,
ਹਾਈ ਮੋਬਿਲਿਟੀ ਰਾਕਟ ਸਿਸਟਮ ਦਿੱਤੇ ਤਾਂ ਕਿ ਉਹ ਲੜ ਸਕਣ। ਰਸ਼ੀਅਨ ਦੀ ਘਬਰਾਹਟ ਵਧੀ, ਉਹਨੇ ਦੇਖਿਆ ਕਿ ਮੇਰੇ ਕੋਲ ਫੌਜ ਘੱਟ ਗਈ ਹੈ, ਐਮਿਊਨੀਸ਼ਨ ਘੱਟ ਗਿਆ ਹੈ, ਤੇ ਹੁਣ ਕੀ ਹੋਇਆ ਕਿ ਯੂਕਰੇਨ ਨੇ ਆਪਣੇ ਬਾਰਡਰ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਤੇ ਜਿੰਨੇ ਬਾਰਡਰ ਸੀ, ਇਹ ਮੈਂ ਤੁਹਾਨੂੰ ਦੱਸ ਰਿਹਾ, ਜੁਲਾਈ ਦੇ ਵਿੱਚ ਇਹਨਾਂ ਨੇ ਆਪਣਾ 1000 ਕਿਲੋਮੀਟਰ ਆਪਣਾ ਏਰੀਆ, 1000 ਮਾਈਲ ਆਪਣਾ ਏਰੀਆ ਨੂੰ ਵਾਪਸ ਕਬਜ਼ੇ 'ਚ ਲੈ ਲਿਆ ਯੂਕਰੇਨ ਨੇ। ਫਿਰ ਸਤੰਬਰ ਦੇ ਵਿੱਚ ਕੀ ਹੋਇਆ ਕਿ ਫਿਰ 2 ਮਹੀਨੇ ਵਿਚਕਾਰ ਜੰਗ ਚੱਲਦੀ ਰਹੀ। ਸਤੰਬਰ ਦੇ ਵਿੱਚ ਯੂਕਰੇਨੀਅਨ ਨੇ ਵੱਡਾ ਇੱਕ ਕੰਮ ਕੀਤਾ, ਉਹਨਾਂ ਦੀ ਨਾਰਥ ਈਸਟ ਵਿੱਚ ਕੀਵ ਦੇ ਕੋਲ ਇੱਕ ਪਾਈਪ ਆ ਰਹੀ ਸੀ, ਪਾਈਪਲਾਈਨ ਰਸ਼ੀਆ ਦੀ, ਉਹਨੂੰ ਉਹਨਾਂ ਨੇ ਬਲਾਸਟ ਕਰਤਾ। ਉਹ ਰਸ਼ੀਆ ਨੂੰ ਉਹ ਪਾਈਪਲਾਈਨ ਨੂੰ ਬਰਾਮਦ ਕੀਤਾ, ਤੇ ਉਹਨਾਂ ਨੇ ਉਹ 1000 ਕਿਲੋਮੀਟਰ ਏਰੀਆ ਵਾਪਸ ਲੈ ਲਿਆ। ਤੇ ਮਿਲਟਰੀ ਐਨਾਲਿਸਟ ਦਾ ਕਹਿਣਾ ਸੀ ਉਸ ਵੇਲੇ, ਮੈਂ ਸਤੰਬਰ ਦੀ ਗੱਲ ਕਰ ਰਿਹਾ, ਮਿਲਟਰੀ ਐਨਾਲਿਸਟ ਦਾ ਕਹਿਣਾ ਸੀ ਕਿ ਜੀ ਹੁਣ ਜਿਹੜਾ ਹੈ ਯੂਕਰੇਨ ਇਜ਼ ਡੂਇੰਗ ਵਾਰ ਨਾਟ ਡਿਫੈਂਸਿਵ ਬਟ ਅਫੈਂਸਿਵ, ਕਿਉਂਕਿ ਹੁਣ ਰਸ਼ੀਆ ਦੇ ਮੁਕਾਬਲੇ ਨਾਲ ਵਾਰ ਕਰਨਾ ਸ਼ੁਰੂ ਕਰਤਾ ਸੀ। ਫਿਰ ਬਟ ਪੁਟਿਨ ਨੇ ਕੀ ਕੀਤਾ ਕਿ ਉਹਨਾਂ ਦਿਨਾਂ 'ਚ ਹੀ ਕਿਹਾ ਜੀ ਅਸੀਂ 4 ਰੀਜਨ ਜਿਹੜੇ ਨੇ ਕਬਜ਼ੇ 'ਚ ਕਰ ਲਏ, ਬਟ ਉਹਨੇ ਫਾਰਮਲੀ ਪੂਰੇ ਕਬਜ਼ੇ 'ਚ ਨਹੀਂ ਕੀਤੇ ਸੀ, ਥੋੜੇ ਕਬਜ਼ੇ ਕੀਤੇ ਸੀ। ਤੇ ਨਵੰਬਰ ਦੇ ਵਿੱਚ ਯੂਕਰੇਨ ਨੇ ਆਪਣੀ ਫੋਰਸਿਸ ਭੇਜ ਕੇ, ਉਹਨਾਂ ਨੇ ਖਰਸਨ ਇੱਕ ਰਸ਼ੀਅਨ ਯੂਕਰੇਨੀਅਨ ਰੀਜਨ ਹੈਗਾ, ਉਹਨੂੰ ਆਪਣੇ ਨੂੰ ਪੂਰਾ ਉਹਨਾਂ ਦੀ ਰਸ਼ੀਅਨ ਫੋਰਸਿਸ ਨੂੰ ਦੌੜਾਤਾ ਔਰ ਆਪਣੇ ਕਬਜ਼ੇ 'ਚ ਕਰ ਲਿਆ। ਫਿਰ ਰਸ਼ੀਆ ਨੇ ਆਪਣੀ ਸਟ੍ਰੈਟੇਜੀ ਚੇਂਜ ਕੀਤੀ, ਇਹ ਨਵੰਬਰ ਦੀ ਗੱਲ ਕਰ ਰਹੇ ਹਾਂ। ਨਵੰਬਰ ਦੇ ਰਸ਼ੀਆ ਨੇ ਕੀ ਕੀਤਾ ਕਿ ਉਹਨੇ ਦੇਖਿਆ ਕਿ ਜੀ ਹੁਣ ਫੋਰਸਿਸ ਮੇਰੀਆਂ ਘਟ ਗਈਆਂ ਨੇ, ਮੇਰੇ ਕੋਲ ਐਮਿਊਨੀਸ਼ਨ ਘਟ ਗਿਆ ਹੈ। ਨਾਓ ਵਾਟ ਹੀ ਇਜ਼ ਡੂਇੰਗ, ਹੀ ਇਜ਼ ਟ੍ਰਾਈਂਗ ਟੂ ਸਟਾਰਟਡ ਬ੍ਰੇਕ ਇਨਫਰਾਸਟ੍ਰਕਚਰ ਜਾਂ ਐਨਰਜੀ ਦਾ ਇਨਫਰਾਸਟ੍ਰਕਚਰ ਹੈਗਾ, ਉਹਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਨੇ ਕਾਫੀ ਕੀਤਾ। ਤੁਸੀਂ ਦੇਖਿਆ ਕਿ ਯੂਕਰੇਨ ਸਾਰੇ ਸਿਵਲੀਅਨ ਜਿਹੜੇ ਨੇ ਠੰਡ 'ਚ ਬੈਠੇ ਨੇ, ਲਾਈਟ ਨਹੀਂ ਹੈਗੀ, ਬੜਾ ਕੁਝ ਹੋ ਰਿਹਾ ਹੈ। ਫਿਰ ਦੈਨ 22 ਜਨਵਰੀ ਦੇ ਵਿੱਚ ਰਸ਼ੀਅਨ ਮੇਡ ਫਸਟ, ਜਿਹੜਾ ਰਸ਼ੀਆ ਨੇ ਮੇਨ ਕੈਪਚਰ ਕੀਤਾ, ਇੱਕ ਛੋਟਾ ਜਿਹਾ ਉਹਨਾਂ ਦਾ ਸ਼ਹਿਰ ਹੈਗਾ ਸੋਲਡਰ, ਉਹਨੂੰ ਕੈਪਚਰ ਕੀਤਾ ਜਨਵਰੀ ਨੂੰ। ਹੁਣ ਅਸੀਂ ਫੈਬਰਰੀ 'ਚ ਆ ਗਏ ਹਾਂ, ਤੇ ਦਿਸ ਇਜ਼ ਵਾਟ ਆਈ ਐਮ ਗਿਵਿੰਗ ਯੂ ਹੋਲ ਸਟੋਰੀ ਅਬਾਊਟ full month war. But the war is now initially started by the Russian like a big fish, but now it is you can say that Ukraine become also big fish with the help of alliance and US. ਜੀ ਗੁਰਚਰਨ ਜੀ, ਤੁਸੀਂ ਥੈਂਕ ਯੂ ਫॉर द ਰੀਕੈਪ, ਸਾਨੂੰ ਮੰਥ ਬਾਈ ਮੰਥ ਬ੍ਰੇਕਡਾਊਨ ਦਿੱਤਾ ਕਿਸ ਤਰ੍ਹਾਂ ਇਹ ਵਾਰ ਪ੍ਰੋਗਰੈਸ ਹੋਈ ਹੈ। ਮੈਨੂੰ ਯਾਦ ਹੈ ਉਹ ਦਿਨ ਪਿਛਲੇ ਸਾਲ ਜਦੋਂ ਇਹ ਪਹਿਲੇ ਸ਼ੁਰੂ ਹੋਈ ਸੀ, ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿੰਨੇ ਕੁ ਹੱਦ ਤੱਕ ਇਹ ਜਾਏਗੀ, ਕਿੰਨੇ ਕੁ ਹੱਦ ਤੱਕ ਨਹੀਂ ਜਾਏਗੀ। ਆਈ ਰਿਮੈਂਬਰ ਐਟ ਦੈਟ ਟਾਈਮ ਦ ਯੂਨਾਈਟਿਡ ਸਟੇਟਸ ਐਂਡ ਜੋ ਗਲੋਬਲ ਲੀਡਰਸ ਸੀਗੇ, ਉਹਨਾਂ ਨੇ ਇਕੱਠੇ ਹੋ ਕੇ, ਵੈਸਟਰਨ ਪਾਵਰਸ ਮੋਸਟਲੀ, ਇਹ ਕਿਹਾ ਸੀ ਕਿ UN ਵੱਲੋਂ ਇੱਕ ਡੈਕਲੇਰੇਸ਼ਨ ਹੋਣੀ ਚਾਹੀਏ, condemnation ਹੋਣੀ ਚਾਹੀਏ, ਐਂਡ ਇਮੀਡੀਏਟ ਵਿਥਡਰਾਅਲ ਲਈ ਡਿਮਾਂਡ ਹੋਣੀ ਚਾਹੀਦੀ ਹੈ ਕਿ ਰਸ਼ੀਆ ਇਮੀਡੀਏਟਲੀ ਵਿਥਡਰਾ ਕਰੇ ਯੂਕਰੇਨ ਵਿੱਚੋਂ, ਜਿਹਦੇ ਵਿੱਚੋਂ 140 ਲਗਭਗ ਨੇਸ਼ਨਸ ਨੇ ਇਸ ਚੀਜ਼ ਦੇ ਵਿੱਚ, ਇਸ ਡਿਮਾਂਡ ਦੇ ਵਿੱਚ ਆਪ ਦਾ ਨਾਂ ਪਾਇਆ। ਆਫ ਕੋਰਸ ਦੇਰ ਵਰ ਬਿਗ ਪਲੇਅਰਸ ਦੈਟ ਐਟ ਦ ਟਾਈਮ ਡਿਡ ਨਾਟ ਵੋਟ, ਲਾਈਕ ਇੰਡੀਆ, ਲਾਈਕ ਚਾਈਨਾ, ਜਿਨ੍ਹਾਂ ਨੇ ਆਪ ਦੀ ਚੋਇਸ ਨਹੀਂ ਪਿਕ ਕੀਤੀ, ਸਾਈਡ ਨਹੀਂ ਪਿਕ ਕੀਤੀ, and even today they're playing somewhat neutral in this war. Why do you think jin lokan ne hale tak कोई भी एक साइड नहीं पिक की या यूक्रेन ले या रशिया ले, like the China, like the Indias of the world, क्यों तुहानू लगता है कि वो हले तक एक मिडल स्टैंड अपना रहे हैं? Is it just the money? Is it just the economical reasons, right? India has obviously the oil interest, China has other manufacturing interests, Russia de naal relationship rakh ke tode khayal ch why are these relationships still continuing despite the war crimes jo ke document kitte gaye hain, jo ke Russian forces kar rahi hain Ukraine de vich? ਆਸ਼ਮਾ ਜੀ, ਮੈਂ ਤੁਹਾਨੂੰ ਹੁਣੇ ਕੁਝ ਦਿਨ ਪਹਿਲੇ G20 ਹੋਇਆ ਹੈ ਕੰਬੋਡੀਆ ਦੇ ਵਿੱਚ, ਬਾਲੀ ਦੇ ਵਿੱਚ, ਜਿੱਥੇ ਸਾਰੀ ਕੰਟਰੀਜ਼ ਗਏ ਸੀ, ਪ੍ਰੈਜ਼ੀਡੈਂਟ ਬਾਈਡਨ ਵੀ ਗਿਆ ਸੀ। ਉੱਥੇ ਸਾਰੀ ਕੰਟਰੀਜ਼ ਨੇ ਕੰਡੈਮ ਕੀਤਾ, ਜਦੋਂ ਤੁਸੀਂ ਕਿਹਾ ਕਿ 116 or 126 ਕੰਟਰੀਜ਼ ਹੈਵ ਆਲਰੇਡੀ ਕੰਡੈਮ। ਚਾਈਨਾ ਤੇ ਰਸ਼ੀਆ ਨੇ ਓਪਨ ਹੋ ਕੇ ਕੰਡੈਮ ਨਹੀਂ ਕੀਤਾ। ਦਿਸ ਇਜ਼ ਵੈਰੀ, ਆਈ ਮੀਨ ਆਈ ਐਮ ਸੌਰੀ ਟੂ ਸੇ, ਬਟ ਦਿਸ ਇਜ਼ ਵਾਟ ਹੈਪਨ। ਐਂਡ ਚਾਈਨਾ ਐਂਡ ਇੰਡੀਆ ਇਜ਼ ਦ ਬਿਗੇਸਟ ਇਕੋਨਮੀ ਆਫ ਦ ਵਰਲਡ। ਨਾਓ ਚਾਈਨਾ ਨੂੰ ਕੀ ਹੈਗਾ, ਚਾਈਨਾ ਨੇ ਆਲਰੇਡੀ
ਬੜੇ ਪ੍ਰੋਜੈਕਟ ਉਹਦੇ ਨਾਲ ਸਾਈਨ ਕੀਤੇ ਹੋਏ ਨੇ, ਆਇਲ ਐਂਡ ਗੈਸ ਪਾਈਪਲਾਈਨ ਦੇ ਪ੍ਰੋਜੈਕਟ ਸਾਈਨ ਕੀਤੇ ਹੋਏ ਨੇ ਰਸ਼ੀਆ ਦੇ ਨਾਲ। ਦੈਨ ਤੁਸੀਂ ਦੇਖੋਗੇ ਕਿ 24th of February ਲਾਸਟ ਈਅਰ ਜਦ ਇਹ ਵਾਰ ਸ਼ੁਰੂ ਕੀਤਾ ਪੁਟਿਨ ਨੇ, ਉਸ ਤੋਂ ਇੱਕ ਹਫ਼ਤਾ ਪਹਿਲੇ ਚਾਈਨਾ ਹੈਜ਼ ਸਾਈਨਡ ਐਨ ਐਗਰੀਮੈਂਟ ਵਿਦ ਰਸ਼ੀਆ। ਉਹਦੇ ਤੇ ਕਲੀਅਰ ਲਿਖਿਆ ਹੈ ਕਿ ਜੀ there is bilateral relation ਹੈਗੇ ਨੇ, there is no limit ਜੀ। so China and it is very difficult for China to go back. This is the one thing. Now when we come to India, Prime Minister Modi has good enough to say something. ਉਹ ਪੁਟਿਨ ਨੂੰ ਮਿਲੇ, ਉਹਨੇ ਕਿਹਾ ਕਿ ਜੀ I am feeling very discomfort on this war, and he has openly said, and he said war is not the solution. So I think Prime Minister Modi has done something, but China ने हले भी clear नहीं किया। G20 ਦੇ ਵਿੱਚ ਵੀ ਚਾਈਨਾ ਨੇ ਕਲੀਅਰ ਆਪਣੀ ਪੋਜੀਸ਼ਨ ਨਹੀਂ ਦੱਸੀ ਜੀ। I'm glad ਜੀ ਇਰਾਨੀ ਜਿਹੜੇ ਨੇ ਉਹ ਡਰੋਨਸ ਵਾਲ ਦਿੰਦੇ ਪਏ ਨੇ, of course ਇਰਾਨੀ ਕਰ ਰਹੇ ਨੇ, but it does not big. You know, it's a very interesting time to see G20 ਦਾ ਜ਼ਿਕਰ ਕੀਤਾ। There are other really high profile visits ਜੋ ਕਿ ਪ੍ਰੈਜ਼ੀਡੈਂਟ ਬਾਈਡਨ ਤੋਂ ਇਸ ਹਫਤੇ ਕੀਤੀਆਂ ਗਈਆਂ, both in Kiev, in a war zone, active war zone, as well as Poland। ਇਹਨਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ, ਇੱਥੇ ਇੱਕ ਬ੍ਰੇਕ ਲੈਣ ਦਾ ਸਮਾਂ ਆ ਰਿਹਾ। ਗੁਰਚਰਨ ਜੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ ਕਿੱਥੇ ਨਾ ਜਾਓ। ਪ੍ਰੈਜ਼ੀਡੈਂਟ ਬਾਈਡਨ ਦੀ ਇਤਿਹਾਸਿਕ ਵਾਰ ਟਾਈਮ ਵਾਰ ਜ਼ੋਨ ਦੀ ਵਿਜ਼ਿਟ, ਉਹਦੇ ਬਾਰੇ ਹੋਰ ਜਾਣਕਾਰੀ ਬ੍ਰੇਕ ਤੋਂ ਬਾਅਦ। ਪ੍ਰੈਜ਼ੀਡੈਂਟ ਬਾਈਡਨ ਦੀ ਜੋ ਕੀਵ ਯੂਕਰੇਨ ਦੇ ਵਿੱਚ ਕੀਵ ਦੀ ਵਿਜ਼ਿਟ ਸੀਗੀ, ਟੋਟਲੀ ਸੀਕ੍ਰੇਟ, ਜਦੋਂ ਤੱਕ ਉਹ ਉੱਥੇ ਪਹੁੰਚੇ ਨਹੀਂ ਲੋਕਾਂ ਨੂੰ ਦੱਸਿਆ ਨਹੀਂ ਗਿਆ। ਜੋ ਰਿਪੋਰਟਰਸ ਵੀ ਉਹਨਾਂ ਦੇ ਨਾਲ ਗਏ ਸੀ, ਵਾਸ ਵੈਰੀ ਹਸ਼ ਹਸ਼। ਇਨ ਫੈਕਟ ਉਹਨਾਂ ਨੂੰ ਇੱਕ ਟ੍ਰੇਨ ਰਾਈਡ ਰਾਹੀਂ ਜਾਣਾ ਪਿਆ। You know, people know that the President of the United States only travels in his Air Force One airplane, but ਉਸ safety ਨੂੰ ਛੱਡ ਕੇ President Biden ਇੱਕ 10 ਘੰਟਿਆਂ ਦੀ ਟ੍ਰੇਨ ਰਾਈਡ ਲੈ ਕੇ ਕੀਵ ਜਾ ਕੇ, ਜਿਸ ਤਰ੍ਹਾਂ ਤੁਸੀਂ ਪਿਕਚਰ ਦੇਖ ਸਕਦੇ ਹੋ, ਵਲਾਡੀਮੀਰ ਜ਼ੈਲੈਂਸਕੀ ਦੇ ਨਾਲ ਆਪ ਮਿਲੇ, ਟੂਰ ਕੀਤਾ ਵਾਰ ਜ਼ੋਨ ਨੂੰ। ਉਸ ਤੋਂ ਬਾਅਦ ਪੋਲੈਂਡ ਜਾ ਕੇ ਉਹਨਾਂ ਨੇ ਇੱਕ ਬਹੁਤ ਹੀ ਮੂਵਿੰਗ ਸਪੀਚ ਦਿੱਤੀ, ਇੱਕ ਸਟਰੋਂਗ ਸਪੀਚ ਦਿੱਤੀ, ਜਿਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ Ukraine will never be a victory for Russia, and ਇਹ ਕਿਹਾ ਕਿ ਮੈਂ ਆਪ ਕੀਵ ਤੋਂ ਹੋ ਕੇ ਆਇਆ। Kiev stands strong, it stands proud, it stands free। ਇਸ ਵਿਜ਼ਿਟ ਦੀ, ਪ੍ਰੈਜ਼ੀਡੈਂਟ ਬਾਈਡਨ ਦੀ ਵਿਜ਼ਿਟ ਇਸ ਹਫਤੇ ਸਾਲਗਿਰਾ ਦੇ ਟਾਈਮ ਦੌਰਾਨ ਹੋਣੀ ਕਿੰਨੀ ਅਹਿਮੀਅਤ ਰੱਖਦੀ ਹੈ? Aashmeeta ji, first of all, I am really proud to be here in America and I'm American, or of course ਸਾਡਾ ਪਿਛੋਕੜ ਇੰਡੀਆ ਹੈ, but I should salute President Biden, that he has courage to go in the war zone. As a standing president, he has gone over there. Right. It was a lot of risk and unannouncement ਉੱਥੇ ਜਾਣਾ, even securities ਵਾਲੇ ਨੂੰ ਵੀ ਕਾਫੀ ਪਤਾ ਚੱਲਿਆ ਕਿ ਕਾਫੀ ਪ੍ਰੋਬਲਮ ਦੇ ਨਾਲ ਉਹਨਾਂ ਨੂੰ ਲੱਗਿਆ, but I feel very proud. So ਪ੍ਰੈਜ਼ੀਡੈਂਟ ਬਾਈਡਨ ਉੱਥੇ ਵਲਾਡੀਮੀਰ ਜ਼ੈਲੈਂਸਕੀ ਨੂੰ ਮਿਲੇ, ਉਹਨੂੰ ਕਹਿੰਦੇ ਨਾ ਇੱਕ ਉਹਨੂੰ ਹੌਸਲਾ ਦਿੱਤਾ। ਇੱਕ ਵੱਡੀ ਪਾਵਰ ਜਿਹੜੀ ਹੈ ਉੱਥੇ ਜਾ ਰਹੀ ਹੈ ਔਰ ਉਹਨੂੰ ਹੌਸਲਾ ਦੇ ਰਹੀ ਹੈ। ਉਹਦੇ ਬਾਅਦ he has also billions of dollars are already gone, but now another $500 million ਉਹਨਾਂ ਨੇ ਐਡ ਦੀ ਗੱਲ ਕੀਤੀ। ਉਹਦੇ ਬਾਅਦ ਉਹਨਾਂ ਨੇ ਬਾਕੀ ਅਲਾਇੰਸਿਸ ਨਾਲ ਗੱਲ ਕੀਤੀ, ਜਦੋਂ ਤੁਸੀਂ ਪੋਲੈਂਡ ਦੀ ਗੱਲ ਕਰ ਰਹੇ ਹੋ, ਬਾਕੀ ਪਲੱਸ he has also given so many tanks। ਹੁਣ ਉਹ ਟੈਂਕਸ ਜਿਹੜੇ ਨੇ they are going to save Ukraine. They are going to save Ukraine border and everything. So now Zelensky has a lot of ammunition, lot of help from US, and I feel that the war is going where I don't know, but at least Zelensky has strong hands. Ji, and certainly ਤੁਸੀਂ break ਤੋਂ ਪਹਿਲੇ ਵੀ ਦੱਸ ਰਹੇ ਸੀ, a lot of reporting shows us that Zelensky, Ukrainian forces, they are much better equipped। ਜੋ ਉਹਨਾਂ ਨੂੰ global help ਮਿਲੀ ਹੈ, ਖਾਸ ਕਰਕੇ military and weapons side ਤੋਂ, military equipment, weapons side ਤੋਂ, that has changed the nature of this war। But even with that, right,
the United States, President Biden ਇੱਕ leadership role ਲੈ ਕੇ ਇਸ ਜੰਗ ਦੇ ਵਿੱਚ ਬਾਕੀ ਦੁਨੀਆ ਦੇ leaders ਨੂੰ ਦੱਸ ਰਹੇ that no, we all need to support Ukraine. That makes a big difference, right? Germany ਦਾ case ਲੈ ਲਓ, recently Germany ਨੇ ਜਦੋਂ ਆਪਣੇ tanks approve ਕੀਤੇ, it was only after they knew that the United States would do the same, that they wanted an equal commitment to help Ukraine from the United States, right? But USA ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਇੱਕ divided Congress ਹੈ, and with Republican control of the Congress, ਜੋ Ukraine ਦੀ current support ਹੈਗੀ ਉਹਦੇ ਉੱਤੇ ਵੀ ਇੱਕ question mark ਲੱਗ ਰਿਹਾ ਹੈ. How do you think that the Republican-led Congress under Kevin McCarthy, Speaker of the House, ਕਿਸ ਤਰ੍ਹਾਂ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਾਂ ਸਾਲ ਦੇ ਵਿੱਚ ਜਾਂ ਜਿੰਨੀ ਵੀ ਦੇਰ ਇਹ ਜੰਗ ਚੱਲਦੀ ਹੈ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਯੂਨਾਈਟਿਡ ਸਟੇਟਸ ਅਫੀਸ਼ੀਅਲ ਤੌਰ ਤੇ ਇਸ ਜੰਗ ਨੂੰ ਸਪੋਰਟ ਕਰ ਪਾਊਗੀ ਅੰਡਰ ਦੀ ਰਿਪਬਲਿਕਨਸ ਕੰਟਰੋਲ? Aashmeeta ji, if you look at the current situation, of course, ਸਾਡੇ ਇੱਥੇ ਬਾਈਪਾਰਟੀਸ਼ਨ ਹੈ, ਰਿਪਬਲਿਕਨ ਦੀ ਕਾਂਗਰਸ ਉਹਨਾਂ ਦੇ ਹੱਥ ਹੈਗੀ ਹੈ, ਬਟ ਐਟ ਦਿਸ ਮੋਮੈਂਟ both parties are fully alliance on Ukraine case at this moment. ਇਹ ਗੱਲ ਚੱਲ ਰਹੀ ਹੈ ਕਿ ਵੀ ਆਪਣੀ ਸਾਡੀ ਇੱਥੇ ਦੀ ਇਕਨੋਮੀ ਨਾ ਕੋਈ ਖਰਾਬ ਹੋ ਜਾਏ ਜਾਂ ਕੁਝ we are talking about recessions in the country, but as at this moment Republicans are very happy what Biden is doing, but question ਹੈ ਉੱਠਦਾ ਹੈਗਾ ਕਿ down the road after 6 months what will happen? Whether everybody is working on it, negotiate kita jaye. Somebody should go there, talk to Putin, talk to this, but we are understanding, and people know that he's not agreeing for that. So your question about Republican, I feel that at least right now Republicans are allied with Democrat on this issue, on Ukraine issue, and they will be continually doing this till, I can say, after 6 months we can talk about it, if the recession comes or if the Gurcharan ji, you read my mind, because मैं ਤੁਹਾਨੂੰ ਅਗਲਾ ਸਵਾਲ ਇਹੀ ਕਰਨ ਵਾਲੀ ਸੀਗੀ ਕਿ ਚਲੋ 6 ਮਹੀਨੇ ਲਈ ਤਾਂ support ਹੈਗੀ. You're right, there is to an extent a unanimous consent. ਕੁਝ outliers ਹਨ Republican Party ਦੇ ਵਿੱਚ ਜੋ ਨਹੀਂ ਚਾਹੁੰਦੇ ਕਿ ongoing ਬਿਨਾਂ checks and balances ਦੇ ਜਾਂ ਬਿਨਾਂ ਕਿਸੇ strings attached ਦੇ ਇਹੋ ਜਿਹੀ support ਦਿੱਤੀ ਜਾਏ, which is an unfair assessment, because of course it's not like ਇੱਕ blank check ਦਿੱਤਾ ਜਾ ਰਿਹਾ. There are very specific stipulations. But what about 12 months from now, right? Say ਇਸ ਜੰਗ ਨੂੰ ਇੱਕ ਲਫ਼ਜ਼ ਦੇ ਨਾਲ describe ਕੀਤਾ ਗਿਆ, it's a war of attrition, right? Attrition ਲਫ਼ਜ਼ ਮਤਲਬ ਲੋਕਾਂ ਨੇ ਕਿਹਾ ਹੈ ਕਿ ਇਹ ਜੰਗ ਲੰਬੇ ਸਮੇਂ ਲਈ ongoing ਰਹੂਗੀ, ਲੰਬੇ ਸਮੇਂ ਲਈ ਚੱਲੂਗੀ. ਅਗਲੇ ਸਾਲ ਜਦੋਂ ਯੂਨਾਈਟਿਡ ਸਟੇਟਸ ਦੇ ਵਿੱਚ ਇੱਕ presidential election year ਆਉਂਦਾ ਹੈ, then what do you think? Do you think agar jang hale us time tak jari hai, that do you think that Republicans will still be majority in favor of supporting it, ya tohanu lagda hai that election year politics will make the Ukraine issue a divided one? Aashmeeta ji, main enu World Bank de naal lawanga. ਅਸੀਂ World Bank jad project ਕਰਦੇ ਹਾਂ ਤੇ ਸਾਡਾ ਬੜਾ ਇੰਟਰਸਟ ਹੀ ਹੁੰਦਾ ਹੈ ਕਿ ਜਿਸ project the funds are given for the particular project and that project is being implemented. Similar thing is here. ਅਸੀਂ ਜਿੰਨਾ ਵੀ funds ਜਾ ਰਹੇ ਨੇ ਅਮਰੀਕਾ ਤੋਂ, they are, it's not that ਕਿ there's no watchdog or somebody is not checking it. Everybody is looking at it ਕਿ ਜੀ funds ਜਿਹੜੇ ਜਾ ਰਹੇ ਨੇ ਉਹ that has been used and being used by Ukrainians for the purpose of war. Okay, so ਜਿੱਥੇ ਇਹ ਪਤਾ ਚੱਲ ਜਾਏ ਕਿ ਜੀ ਕਿਤੇ ਮੈਂ ਪੜ੍ਹ ਰਿਹਾ ਸੀ ਕਿ ਜੀ ਕਰਪਸ਼ਨ ਵੀ ਹੈਗੀ ਹੈ ਯੂਕਰੇਨ ਦੇ ਵਿੱਚ, and there are little corruption, but Zelensky is clear with it that he is using each and every dollar till penny for the war. He is not using for his own civil work or something. So I feel that Republicans ਨੂੰ ਇਹ ਕਨਫਰਮ ਹੋਣਾ ਚਾਹੀਦਾ. ਅੱਜ 6 ਮਹੀਨੇ ਲੈ ਲਓ ਜਾਂ 12 ਮਹੀਨੇ ਲੈ ਲਓ ਜਾਂ ਇਲੈਕਸ਼ਨ ਲੈ ਲਓ, Republicans ਦਾ ਇੰਟਰਸਟ ਇਹੀ ਹੋਏਗਾ ਕਿ ਜਿਹੜਾ ਪੈਸਾ ਅਸੀਂ ਦੇ ਰਹੇ ਹਾਂ ਉਹਨਾਂ ਨੂੰ, that should be used carefully as well as economically for the war. So this is what they are doing. I think I don't see any problem in Republican that they will say no, we can't do it, because you have already put yourself in it. And
ਇਹ ਅਕਸਰ ਹੁੰਦਾ ਹੈ ਕਿ other parties will talk about it, then the sanctions issues will start, then they will say no, this is you can't give 500 million, you can't give billion, you should give smaller amount, but they can't say no. Very interesting. Politics and money aside, ਗੁਰਚਰਨ ਜੀ ਇਸ ਜੰਗ ਦੇ ਵਿੱਚ ਜੋ loss of life ਹੋਈ ਹੈ, ਜੋ refugee crisis ਹੈਗੀ, ਜੋ global implications ਭਾਵੇਂ ਉਹ food insecurity ਦੇ ਹੋਏ ਆ, ਤੇਲ ਨੂੰ ਲੈ ਕੇ ਜਾਂ shipping supply chain ਨੂੰ ਲੈ ਕੇ, I guess in closing ਮੈਂ ਚਾਹਾਂਗੀ ਕਿ ਤੁਹਾਡੇ ਕੀ ਵਿਚਾਰ ਹਨ ਕਿ ਸਾਨੂੰ ਇਸ ਜੰਗ ਨੂੰ ਇੱਕ ਹਿਊਮਨ ਪਰਸਪੈਕਟਿਵ ਤੋਂ ਕਿਸ ਤਰ੍ਹਾਂ ਵੇਖਣਾ ਚਾਹੀਦਾ? ਯੂ ਹੈਵ ਫਰੈਂਡਸ ਇਨ ਯੂਕਰੇਨ, ਉਹ ਸਾਡੇ ਨਾਲ ਇਸ ਪ੍ਰੋਗਰਾਮ 'ਤੇ ਵੀ ਜੁੜੇ ਹੋਏ ਹੈ, ਤੁਸੀਂ ਲਗਾਤਾਰ ਉਹਨਾਂ ਦੇ ਨਾਲ ਗੱਲ ਕਰਦੇ ਹੋ. ਟੈਲ ਅਸ ਅਬਾਊਟ ਦ ਹਿਊਮਨ ਟੋਲ, ਐਂਡ ਇੱਕ ਵਾਰੀ ਸਾਨੂੰ ਫਿਰ ਯਾਦ ਦਿਲਾਓ ਦੈਟ ਦਿਸ ਇਜ਼ ਸਟਿਲ ਆਨ ਗੋਇੰਗ, ਕਿ ਸਾਲ ਬਾਅਦ ਹਲੇ ਵੀ ਉਹ ਯੂਕਰੇਨੀਅਨਸ ਆਪਣੇ ਮੁਲਕ ਨੂੰ, ਆਪਣੇ ਲੈਂਡ ਨੂੰ ਵਾਪਸ ਨਹੀਂ ਉੱਥੇ ਜਾ ਸਕਦੇ. ਹਾਊ ਸ਼ੁਡ ਵੀ ਥਿੰਕ ਅਬਾਊਟ ਦ ਹਿਊਮਨ ਕਾਸਟ? ਅਸ਼ਮਿਤਾ ਜੀ, ਅੱਜ ਦੀ ਡੇਟ ਵਿੱਚ ਯੂਕਰੇਨ ਨੇ took their territory back, 30,000 square miles of territory. Wow. They have already taken back. ਤੇ of course war ਦੇ ਅਸੀਂ ਹਮੇਸ਼ਾ ਕਹਿੰਦੇ ਹਾਂ everything is possible in wars and love, but it is very unfortunate ਕਿ hundreds of thousands of people died from both sides, from Russian side and other. ਉਹ ਕਿਸੇ ਨੇ ਕਿਹਾ ਕਿ ਜਦ ਗੋਲੀ ਚੱਲਦੀ ਹੈ ਤੇ ਉਹ ਕਿਸੇ ਦੀ ਜਾਨ ਨਹੀਂ ਲੈਂਦੀ ਹੈ, ਤੇ ਦੋਨੋਂ ਤਰਫੋਂ ਅਸੀਂ ਰੋਜ਼ ਦੇਖ ਰਹੇ ਹਾਂ, ਲੋਕ ਮਰ ਰਹੇ ਨੇ, ਲੋਕ ਬੁਰੇ ਹਾਲ ਵਿੱਚ ਨੇ. then we are looking at refugees here. so ਹੁਣ ਹੱਲ ਕੀ ਹੈ? ਹੱਲ ਇਹ ਹੈਗਾ ਕਿ some countries like US, other top countries once again try to, ਦੇਖੋ ਜਦ ਵਾਰ ਚੱਲ ਰਹੀ ਹੈ, ਇੱਕ ਬੰਦਾ see now he is talking about, ਤੁਹਾਨੂੰ ਪਤਾ ਹੈ ਨਾ ਕਿ 20th February ਨੂੰ ਪ੍ਰੈਜ਼ੀਡੈਂਟ ਬਾਈਡਨ ਉੱਥੇ ਗਿਆ ਹੈ, ਪ੍ਰੈਜ਼ੀਡੈਂਟ ਬਾਈਡਨ ਨੇ ਬੋਲਿਆ ਹੈ, ਐਂਡ 21st February ਨੂੰ ਪੁਟਿਨ ਨੇ US ਔਰ ਰਸ਼ੀਆ ਦਾ ਇੱਕ ਟੀਟੀ ਸਾਈਨ ਕੀਤਾ ਸੀ, ਜਿਹੜਾ ਕਿ ਨਿਊਕਲੀਅਰ ਵਾਰ, ਉਹਨੇ ਸਸਪੈਂਡ ਕਰਤਾ ਜੀ. so what is he doing? he is like a bad man, he is trying to do something different. ਬਟ ਹੋਰ ਕੀ ਹੋ ਸਕਦਾ ਜੇ ਇੱਕ ਬੰਦਾ ਗਲਤ ਹੈਗਾ, ਉਹਨੂੰ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਸਾਈਕੋਲੋਜਿਸਟ ਨੂੰ ਲੈ ਕੇ ਜਾਓ, ਇਹਨਾਂ ਨੂੰ ਲੈ ਕੇ ਜਾਓ, ਉਹਨੂੰ ਦੱਸੋ. ਐਂਡ we are always requesting the top leaders of the world to negotiate, try to help both the countries and try to see how Putin can come out from this atmosphere. ਮੈਨੂੰ ਕਦੀ ਇਹ ਵੀ ਲੱਗਦਾ ਕਿ ਇੱਕ ਵਾਰੀ ਹੁਣ ਜਦ ਜੰਗ ਚੱਲ ਗਿਆ ਹੈ ਤੇ Putin might be thinking, because ਹੁਣ ਸਾਲ ਹੋ ਗਿਆ ਉਹਨੂੰ, he might be thinking he has also lost so much. So he might be thinking that somebody should come to him and help him to negotiate. But he does. This is the one thing what I. Yeah, I mean, Gurcharan ji, ਤੁਹਾਡੀ ਜੋ optimism ਹੈਗੀ, ਉਹ ਇੱਥੇ ਪੂਰੀ ਤਰ੍ਹਾਂ ਦਿਸ ਰਹੀ ਹੈ, and we certainly hope ਕਿ ਜੋ ਤੁਸੀਂ ਇੱਥੇ ਕਿਹਾ ਹੈ ਇਹੋ ਜਿਹਾ ਹੀ ਕੁਝ ਹੋਏ. but in any case we hope ਕਿ ਇਹ ਜੰਗ ਛੇਤੀ resolve ਹੋਵੇ, diplomatic ਅਤੇ peaceful negotiations ਦੇ ਨਾਲ ਇਹਦਾ ਹੱਲ ਹੋਵੇ. ਗੁਰਚਰਨ ਜੀ, ਥੈਂਕ ਯੂ ਸੋ ਮਚ. ਅੱਜ ਇਸ ਇੱਕ ਸਾਲ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ ਇਸ ਜੰਗ ਦੀ, ਤੁਸੀਂ ਸਾਡੇ ਨਾਲ ਜੁੜੇ, ਇੱਕ ਵਾਰੀ ਫਿਰ ਸਾਨੂੰ ਇੱਕ ਰੀਕੈਪ ਦਿੱਤਾ ਕਿ ਕਿੱਥੇ ਤੱਕ ਅਸੀਂ ਪਹੁੰਚੇ ਹਾਂ, ਕਿੱਥੇ ਤੱਕ ਅਸੀਂ ਹਲੇ ਜਾਣਾ ਹੈ. ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ ਗੁਰਚਰਨ ਜੀ. ਸਤਿ ਸ਼੍ਰੀ ਅਕਾਲ. ਆਸ਼ਮੀਤਾ ਜੀ, ਮੈਂ ਲਾਸਟ ਵਿੱਚ ਕਹਾਂਗਾ ਕਿ ਤੁਸੀਂ ਪੰਜਾਬੀ ਪ੍ਰੋਗਰਾਮ ਦਿੰਦੇ ਹੋ, ਚਲੋ ਸਾਰੇ ਅਰਦਾਸ ਕਰੀਏ ਕਿ ਉੱਥੇ ਸ਼ਾਂਤੀ ਹੋਵੇ, ਗੁਰੂ ਕਿਰਪਾ ਕਰੇ, ਯੂਕਰੇਨ ਔਰ ਰਸ਼ੀਆ ਦੇ ਸ਼ਾਂਤੀ ਹੋਵੇ, ਕਿ ਅਸੀਂ ਦੁਨੀਆ ਨੂੰ ਸ਼ਾਂਤੀ ਮਿਲੇ. ਬਿਲਕੁਲ ਬਿਲਕੁਲ. ਸਤਿ ਸ਼੍ਰੀ ਅਕਾਲ. ਅੱਜ ਜਦੋਂ ਇਹ ਇੱਕ ਸਾਲ ਅਸੀਂ ਮਨਾ ਰਹੇ ਹਾਂ, ਇੱਕ ਸਾਲ ਹੋ ਚੱਲਿਆ ਇਸ ਜੰਗ ਨੂੰ, ਅਰਦਾਸ ਤਾਂ ਕਰਨੀ ਜ਼ਰੂਰੀ ਹੈ ਉਹਨਾਂ ਲਈ ਜਿਨ੍ਹਾਂ ਨੇ ਕਿੰਨਾ ਕੁਝ ਖੋਇਆ ਇਸ ਜੰਗ ਦੇ ਵਿੱਚ. ਪਰ ਸ਼ਾਇਦ ਸਾਨੂੰ ਕੌਨਸਟੈਂਟ ਪ੍ਰੈਸ਼ਰ ਵੀ ਰੱਖਣਾ ਚਾਹੀਦਾ ਹੈ ਆਪਣੇ ਪੋਲੀਟੀਕਲ ਲੀਡਰਸ ਉੱਤੇ ਕਿ ਇਸ ਜੰਗ ਦੀ ਸਪੋਰਟ, ਇਸ ਜੰਗ ਦੇ ਵਿੱਚ ਰੈਜ਼ੋਲੂਸ਼ਨ ਨੂੰ ਪੁਸ਼ ਕਰਨ ਲਈ, ਇਨਕਰੇਜ ਕਰਨ ਲਈ, ਯੂਕਰੇਨ ਨੂੰ ਹੈਲਪ ਕਰਨ ਲਈ
ਜੋ ਇਨੋਸੈਂਟ ਸਿਵਿਲੀਅਨਸ ਹਨ ਉਹਨਾਂ ਨੂੰ ਬਚਾਉਣ ਲਈ ਕਿ ਸਾਨੂੰ ਸਪੋਰਟ ਜਾਰੀ ਰੱਖਣੀ ਚਾਹੀਦੀ ਹੈ। ਇਸ ਚੀਜ਼ ਉੱਤੇ ਅਸੀਂ ਪ੍ਰੈਸ਼ਰ ਪਾ ਸਕਦੇ ਹਾਂ ਅਤੇ ਪਾਉਣਾ ਵੀ ਚਾਹੀਦਾ ਹੈ। ਬਿਕਾਜ਼ ਦਿਸ ਇਜ਼ ਨਾਟ ਅਬਾਊਟ ਯੂਕਰੇਨ, ਇਟ ਇਜ਼ ਅਬਾਊਟ ਡੈਮੋਕ੍ਰੇਸੀ। ਡੈਮੋਕ੍ਰੇਸੀ ਉੱਤੇ ਕੁਐਸਚਨ ਮਾਰਕ ਉੱਠਿਆ ਹੈ ਐਂਡ ਰਸ਼ੀਆ ਇਹ ਵੇਖ ਰਿਹਾ ਕਿ ਉਹ ਡੈਮੋਕ੍ਰੇਸੀ ਨੂੰ ਦਬਾ ਸਕਦਾ ਹੈ ਅਤੇ ਪੂਰੀ ਦੁਨੀਆ ਦਾ ਫਰਜ਼ ਬਣਦਾ ਹੈ ਕਿ ਉਸ ਡੈਮੋਕ੍ਰੇਸੀ ਨੂੰ ਪ੍ਰੋਟੈਕਟ ਕਰਨਾ। ਯੂਕਰੇਨ ਜੰਗ ਨੂੰ ਲੈ ਕੇ ਅਗਲੇ ਹਫਤੇ ਵੀ ਤੁਹਾਡੇ ਨਾਲ ਕੰਟੀਨਿਊਡ ਕਵਰੇਜ ਅਸੀਂ ਪੇਸ਼ ਕਰਦੇ ਰਹਾਂਗੇ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ ਜ਼ਰੂਰ ਤੁਸੀਂ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।